गुड आफ्टरनून। जिस तरह मेरे नीज ਦੇ ਵਿੱਚ ਕਾਫੀ ਜ਼ਿਆਦਾ ਪ੍ਰੋਬਲਮ ਸੀ, ਮੈਨੂੰ ਚੱਲਣ 'ਚ ਪ੍ਰੋਬਲਮ ਆ ਰਹੀ ਸੀ। ਚੱਲਣ 'ਚ ਪ੍ਰੋਬਲਮ ਸੀ ਵੀ ਕਈ ਵਾਰੀ ਮੈਂ ਚਲਦੀ ਰੁਕ ਵੀ ਜਾਂਦੀ ਸੀ ਤੇ ਮੈਂ ਖੜੀ ਹੀ ਰਹਿ ਜਾਂਦੀ ਸੀ। ਤਾਂ ਇਸ ਤੋਂ ਬਾਅਦ ਇਹਦੇ ਨਾਲ ਇੱਕ ਮੇਰੀ ਚੱਲਣ ਦੇ ਵਿੱਚ ਜਿਹੜੇ ਚਾਲ ਸੀ ਉਹ ਵੀ ਟੇਢੀ ਹੋ ਚੁੱਕੀ ਸੀ, ਮੈਂ ਸਿੱਧਾ ਨਹੀਂ ਚੱਲ ਸਕਦੀ ਸੀ। ਤਾਂ ਇਸ ਪ੍ਰੋਬਲਮ ਨੂੰ ਅਸੀਂ ਕਾਫੀ ਸਾਰੇ ਡਾਕਟਰਸ ਨਾਲ ਸਾਡੀ ਜਿਸ ਤਰ੍ਹਾਂ ਸਲਾਹ ਹੋਈ, ਅਸੀਂ ਸਲਾਹ ਲਿੱਤੀ ਤਾਂ ਅਸੀਂ ਫਿਰ ਕਿਸੇ ਤਰੀਕੇ ਨਾਲ ਅਸੀਂ ਇੱਥੇ ਪਹੁੰਚੇ ਵਿਵੇਕ ਬਾਂਸਲ ਡਾਕਟਰ ਸਾਹਿਬ ਕੋਲ। ਡਾਕਟਰ ਸਾਹਿਬ ਨਾਲ ਸਾਡੇ ਨਾਲ ਜਿਹੜੀ ਟ੍ਰੀਟਮੈਂਟ ਸੀ ਬਹੁਤ ਵਧੀਆ ਰਿਹਾ। ਉਹਨਾਂ ਨੇ ਸਾਡਾ ਵੀ ਜਿਸ ਤਰ੍ਹਾਂ ਸਾਨੂੰ ਪਹਿਲਾਂ ਤਾਂ ਸੈਟੀਸਫਾਈਡ ਕੀਤਾ ਵੀ ਆ ਵਾਕਈ ਵੀ ਗੋਡੇ ਦੀ ਜਿਹੜੀ ਹੈਗੀ ਰਿਪਲੇਸਮੈਂਟ ਦੀ ਥਾਂ ਤੇ ਤੁਸੀਂ ਨੇਜ਼ ਦੀ ਜਿਹੜੀ ਅਲਾਈਨਮੈਂਟ ਹੈ ਤੁਸੀਂ ਉਹ ਸੈੱਟ ਕਰਵਾਓ, ਉਹ ਤੁਹਾਡੇ ਲਈ ਬੈਟਰ ਹੈ ਕਿਉਂਕਿ 44 ਦੀ ਏਜ ਦੇ ਵਿੱਚ ਨੀਜ਼ ਦੀ ਜਿਹੜੀ ਰਿਪਲੇਸਮੈਂਟ ਹੈ ਉਹ ਬੈਟਰ ਵੇ ਨਹੀਂ ਹੈ। ਨੀਜ਼ ਦੀ ਜਿਸ ਤਰ੍ਹਾਂ ਰਿਪਲੇਸਮੈਂਟ ਦਾ ਜਿਹੜਾ ਟਾਈਮਿੰਗ ਹੈ 5 ਤੋਂ 7 ਸਾਲ ਹੁੰਦਾ ਤੇ ਬਟ ਇਹਦੇ ਨਾਲ ਜਿਹੜੀ ਤੁਹਾਡੀ ਟਾਈਮਿੰਗ ਹੈ ਕੁਝ ਨਿਕਲ ਜਾਏਗੀ। ਤਾਂ ਛੋਟੀ ਏਜ ਤੋਂ ਮੈਨੂੰ ਉਹਨਾਂ ਨੇ ਬਹੁਤ ਜ਼ਿਆਦਾ ਮੋਟੀਵੇਟ ਕੀਤਾ ਔਰ ਮੈਨੂੰ ਸਹੀ ਤਰੀਕੇ ਨਾਲ ਗਾਈਡ ਕੀਤਾ ਵੀ ਤੁਸੀਂ ਇਸ ਤਰੀਕੇ ਨਾਲ ਅਲਾਈਨਮੈਂਟ ਸੈੱਟ ਕਰਨ ਨਾਲ ਤੁਹਾਡੀ ਕਾਫੀ ਜ਼ਿਆਦਾ ਪ੍ਰੋਬਲਮ ਜਿਹੜੀ ਹੈਗੀ ਉਹ ਸੌਰਟ ਆਊਟ ਹੋ ਜਾਏਗੀ। ਤਾਂ ਮੇਰੀ ਹੋਈ ਵੀ ਹੈ। ਜਿਸ ਤਰ੍ਹਾਂ ਮੇਰਾ ਜਿਹੜਾ ਆਪਰੇਸ਼ਨ ਹੈ ਲਾਸਟ ਈਅਰ 7 ਜਨਵਰੀ 2024 ਨੂੰ ਹੋਇਆ ਸੀ ਤੇ ਹੁਣ ਇਹ ਕਹੋ ਸਾਲ ਤੋਂ ਉੱਪਰ ਦਾ ਟਾਈਮ ਹੋ ਚੁੱਕਿਆ ਹੈ ਤੇ ਅੱਜ ਦੇ ਟਾਈਮ ਦੇ ਵਿੱਚ ਮੈਂ ਬਿਲਕੁਲ ਨਾਰਮਲ ਹੋ ਚੁੱਕੀ ਹਾਂ। ਜੋ ਮੇਰੀ ਇੰਨੀ ਜ਼ਿਆਦਾ ਪ੍ਰੋਬਲਮ ਸੀ ਉਹ ਬਿਲਕੁਲ ਸੌਰਟ ਆਊਟ ਹੋ ਚੁੱਕੀ ਹੈ। ਮੈਂ ਬਹੁਤ ਮਤਲਬ ਥੈਂਕਫੁਲ ਹਾਂ ਡਾਕਟਰ ਸਾਹਿਬ ਦਾ ਵੀ ਮੈਂ ਹੁਣ ਬਿਲਕੁਲ ਸਹੀ ਹੋ ਚੁੱਕੀ ਹਾਂ ਤੇ ਉਹਨਾਂ ਦੀ ਵੀ ਮਤਲਬ ਹਰ ਤਰ੍ਹਾਂ ਦੀ ਵੀ ਜਿਸ ਤਰ੍ਹਾਂ ਦੇ ਉਹਨਾਂ ਦੇ ਬੋਲਣ ਦੇ ਐਟੀਕੇਟਸ, ਉਹਨਾਂ ਦਾ ਟ੍ਰੀਟਮੈਂਟ ਉਹ ਵੀ ਬਹੁਤ ਵਧੀਆ ਰਿਹਾ। ਆਪਰੇਸ਼ਨ ਟਾਈਮ ਵੀ ਵਧੀਆ ਰਿਹਾ। ਈਵਨ ਕਿ ਸਾਲ ਦੇ ਵਿੱਚ ਅਸੀਂ ਜਿੰਨੇ ਵਾਰ ਵੀ ਉਹਨਾਂ ਨੂੰ ਮਿਲਣਾ ਚਾਹਿਆ ਤਾਂ ਉਹਨਾਂ ਨਾਲ ਗੱਲ ਕਰਨੀ ਚਾਹੀ ਜਾਂ ਫੋਨ ਤੇ ਕੀਤਾ, ਚਾਹੇ WhatsApp ਮੈਸੇਜ ਦੇ ਥਰੂ, ਚਾਹੇ ਅਸੀਂ ਫਿਜ਼ੀਕਲੀ ਉਹਨਾਂ ਕੋਲ ਆ ਕੇ ਮਿਲ ਕੇ ਗਏ, ਉਹਨਾਂ ਨੇ ਸਾਨੂੰ ਕਦੇ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ ਮਿਲਣ ਦੇ ਵਿੱਚ। ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਟ੍ਰੀਟ ਕੀਤਾ, ਸਾਨੂੰ ਸੈਟੀਸਫਾਈਡ ਕੀਤਾ। ਥੈਂਕ ਯੂ ਸੋ ਮਚ।